मुख्यमंत्री पंजाब ने जिहड़ा इह स्टैप लिया है बहुत अच्छा स्टैप है, क्योंकि जिस तरीके नाल मैं इह गुंडागर्दी कहूंगा प्राइवेट स्कूलों की, प्राइवेट स्कूलों ने जिस तरीके नाल इह अपने कमर्शलाइजेशन किया एजुकेशन का, एक आम बंदा आम बंदे की अपरोच तो एजुकेशन बहुत दूर होंदी जा रही है। मैं जिहड़े MLA सारे जित के गए उन्हां तों भी अपील करदा, ओपोजिशन दे होण भावें सरकार दे होण, वो सारे इस फैसले ते CM साहब दा साथ देण, ताकि जो जनता अपने पंजाब दी अज त्राही त्राही हो गई है महंगाई तो, वह बच्चों नूं अपने एजुकेशन दे सके। तुहानूं दसना चाहुंदा कि बड़ा दुख महसूस हुंदा है कि जिहड़ा साडे पंजाब दा लिटरेसी रेट आ उह 75% असीं जिहड़ा टॉप मोस्ट स्टेट जिहड़ी टॉप 10 स्टेट हैगी आ लिटरेसी रेट दे विच इंडिया दी, उहदे विच असीं पहले 10 दे विच वी नहीं फॉल कर रहे। उहदे पिछे कारण इक है कि जिन्हें भी प्राइवेट स्कूल चलते हैं उहदे पिछे जां तां बहुत वड्डा कोई अफसर हुंदा है, उहदे किसे रिलेटिव दा होएगा या किसे दे नाम ते उह चलाउंदे आ, या कोई पोलीटिकल बहुत वड्डा लीडर हुंदा है। पंजाब दे विच आम आदमी पार्टी की सरकार है तो लगातार लोक हित फैसले जड़े किए जा रहे हैं। इस तहत बीते दिन भगवंत मान वालों मुख्यमंत्री पंजाब वालों यह फैसला किया जाता है कि कोई भी प्राइवेट स्कूल अपनी फीसां दे विच वाधा नहीं कर सकेगा, क्योंकि हर साल तकरीबन प्राइवेट स्कूल जड़े है वह 8% जिनी उन्हां दी सालाना फीस हुंदी है उस दे विच 8% वधा के अगले साल का जड़ा है वह फीस जड़ा स्ट्रक्चर तैयार कर देंदे है। तो इस विचाले प्राइवेट स्कूलों की मनमर्जी रोकने के लिए पंजाब सरकार वालों पहलकदमी की गई है। तुसी याद होगा 2000 जो लॉकडाउन लगा सी 2022 दे विच भी काफी मुद्दा उठाया सी, हाई कोर्ट दे विच भी पहुंचा सी कि जिन्हां स्कूलों ने ट्यूशन जिन्हां स्कूलों ने बच्चों नूं क्लासां लाईयां सिर्फ उही, तां हुण मुद्दा है कि 8% फीस जो हर साल वधाई जाती है कि प्राइवेट स्कूल वधाणगे। हुण सरकार ने फैसला जारी कर दिता है, जेकर वह फैसले के खिलाफ जाते हैं पेरेंट्स दे जिहड़े वसूली करदे आ फीस वधा के, तां की प्रावधान होणगे कि उहनां नूं फाइन लगेगा जां फिर सरकार जो फैसला कीता इस नूं हाई कोर्ट दे विच चुनौती दित्ती जा सकदी है कि जेकर तुसीं अपने पेरेंट्स हो जां तुहाडे बच्चे स्कूलां दे विच पढ़दे आ तुहानूं वी इह फिकर सतांदा होवेगा, ते जिहड़े इस संस्था दे नाल जुड़े होए ने जो स्कूल चलांदे ने तां उहनां लई वी इह इंटरव्यू जिहड़ी है उह खास रहिण वाली है। ते मेरे नाल एडवोकेट नेम खान ने गल्लबात करांगे, तमाम जिहड़ियां चर्चावां होणगियां कि जो सरकार ने फैसला किया है उसनू चैलेंज हो सकता हाई कोर्ट दे विच, यानी कि जो सरकार ने कहा कि फीसां च नहीं वाधा करना उस दे विच स्कूल वाधा कर सकते हैं, यह सारा तमाम देखते हैं। भाजी सब तो पहला तो मैनू इस बारे समझाओ कि जो पंजाब सरकार ने कहा कि स्कूलों दे विच 8% जो वाधा हुंदा सी वो 1 रुपया भी नहीं वधाना हुण, कि यह जायज है, इस दे उपर चैलेंज हो सकता है? मैं सब तो पहला थैंक्स करदा हां चीफ मिनिस्टर ऑफ पंजाब श्री भगवंत मान जी दा, जिन्होंने एक बहुत ही सलाघना योग यह स्टैप जिहड़ा लिया है। अज तो पहला भी बहुत सरकारां रहियां पर किसी ने इस ओर ध्यान नहीं दिता, जिहदे करके साडा जिहड़ा लिटरेसी रेट सीगा स्टेट का वह बहुत नीचे आंदा रहा। जे 2011 दे सेंसस की गल करिए ते 2021 दे सेंसस की गल करिए, असीं 2011 दे विच जिहड़ा साडा लिटरेसी रेट थोड़ा उपर सी, असीं 14वें नंबर ते सी, हुण असीं 21वें नंबर ते खड़े। उहदा कारण यह है कि एजुकेशनल जिहड़ा सिस्टम है साडा उहदा कमर्शलाइजेशन हो गया। मुख्यमंत्री पंजाब ने जिहड़ा इह स्टैप लिया है बहुत अच्छा स्टैप है, क्योंकि जिस तरीके नाल मैं इह गुंडागर्दी कहूंगा प्राइवेट स्कूलों की, प्राइवेट स्कूलों ने जिस तरीके नाल इह अपने कमर्शलाइजेशन किया एजुकेशन का, एक आम बंदा आम बंदे की अपरोच तो एजुकेशन बहुत दूर होंदी जा रही है। जबकि सेंटर का जिहड़ा एक्ट हैगा वह तो कहिंदा भी जिहड़ा मैंडेटरी एजुकेशन जिहड़ी बच्चे नूं 6 साल तो लैके 14 साल तक स्टेट की ड्यूटी है, सेंटर की ड्यूटी है बच्चे नूं एजुकेशन देना। हुण गल रही जिहड़ी तुसीं गल कीती है कि जिहड़ी इंस्टीट्यूशन है प्राइवेट स्कूल्स ने जिहड़े कि वह हाईकोर्ट जा सकदे इस ऑर्डर के मुताबिक कि नहीं, स्टेट गवर्नमेंट हैव ए वाइड पावर्स। अगर CM साहब ने यह जिहड़े ऐलान किया है यह पंजाब का लोकल एक्ट है, इस एक्ट नूं मैं कहना या तो जिहड़ी प्रोविजन जिहड़े लिखा है Section 5 है जिहदे विच अपना लैंदे आ बेनीफिट लैंदे आ प्राइवेट स्कूल्स जे हर साल 8% वधा, उत्थे ये मंडेटरी नहीं है कि हर साल 8% तुसीं वधानी वधानी आ, यह नहीं कहा गया तुसीं 8% वधानी वधानी आ, यह पर उस चीज़ का बेनीफिट लेंदे प्रोवाइजो है, प्रोवाइजो दिती गई है कि अगर जरूरत है तो तुसीं वधा सकदे हो, यह नहीं है कि वधानी वधानी है, पर उस चीज़ का फायदा लेके हर साल वधाउंदे आ, हर साल वधाउंदे आ, जिस करके बच्चों के पेरेंट्स के उपर बहुत ज़्यादा बोझ पैंदा है जेब के उपर, लखां की फीस पहुँच गई है। कंडीशनस हैगियां
सैक्शन 6 ਦੇ ਵਿੱਚ ਕੁਝ ਕੰਡੀਸ਼ਨਸ ਦਿੱਤੀਆਂ ਕਿੰਨਾ ਕੰਡੀਸ਼ਨਸ ਦੇ ਵਿੱਚ ਜਿਹੜੇ ਪ੍ਰਾਈਵੇਟ ਸਕੂਲ ਜਿਹੜੇ ਹੈਗੇ ਫੀਸਾਂ ਵਧਾ ਸਕਦੇ ਆ ਮੰਨ ਲਓ ਕੋਈ ਬਿਲਡਿੰਗ ਦੀ ਰੈਨੋਵੇਸ਼ਨ ਹੈ ਡਿਵੈਲਪਮੈਂਟ ਕਰਨੀ ਹੈ ਉਹਦੀ ਕੁਝ ਉਹਦੇ ਵਾਸਤੇ ਅਗਰ ਲੋਡ ਪੈਣ ਤੇ ਇਹ ਨਹੀਂ ਕਿ ਹਰ ਸਾਲ ਅਗਰ 5 ਸਾਲ ਬਾਅਦ ਕੋਈ ਬਿਲਡਿੰਗ ਅਗਰ ਰੈਨੋਵੇਟ ਹੋਣੀ ਹੈ ਕੁਝ ਬਿਲਡਿੰਗ ਦੀ ਕੰਡੀਸ਼ਨ ਇਦਾਂ ਦੀ ਹੈਗੀ ਹੈ ਉਦੋਂ ਵਧਾ ਸਕਦੇ ਹੋ ਜਾਂ ਕੋਈ ਤੁਹਾਡਾ ਐਜੂਕੇਸ਼ਨਲ ਸਟਾਫ ਹੈ ਅਗਰ ਤੁਸੀਂ ਉਹਦੀ ਥੋੜਾ ਜਿਹਾ ਤੁਸੀਂ ਉਹਦੀ ਕਲਾਸ ਲੈ ਕੇ ਆਉਣੀ ਆ ਜਾਂ ਉਹਨਾਂ ਦੀ ਕੋਈ ਸੈਲਰੀ ਹੈ ਜਿਹੜੀ ਵਧਾਉਣੀ ਆ ਮਜਬੂਰੀ ਹੈ ਪੈ ਗਈ ਆ ਉਦੋਂ ਤੁਸੀਂ ਵਧਾ ਸਕਦੇ ਹੋ ਇਦਾਂ ਦੀ ਹੋਰ 4-5 ਕੰਡੀਸ਼ਨਸ ਹੈਗੇ ਜਿਨ੍ਹਾਂ ਕੰਡੀਸ਼ਨਸ ਦੇ ਵਿੱਚ ਤੁਸੀਂ ਫੀਸ ਵਧਾ ਸਕਦੇ ਹੋ ਪਰ ਇਹਨਾਂ ਨੇ ਇਹੋ ਜਿਹੀ ਗੁੰਡਾਗਰਦੀ ਮਚਾਈ ਹੈ ਇਹ ਹਰ ਸਾਲ 8% ਵਧਾਉਂਦੇ ਹਰ ਸਾਲ 8% ਵਧਾ ਦਿੰਦੀ ਹੈ ਮੈਂ ਕਹਿੰਦਾ ਕਿ ਹਾਈ ਕੋਰਟ ਵੀ ਜਾਣਗੇ ਜਿੱਥੇ ਮਰਜ਼ੀ ਜਾਣ ਇਹਨਾਂ ਨੂੰ ਕੋਈ ਰਿਲੀਫ ਮਿਲਣ ਵਾਲਾ ਨਹੀਂ ਇਸ ਗੱਲ ਤੇ ਕਿਉਂਕਿ ਗਵਰਨਮੈਂਟ ਕੋਲ ਪਾਵਰ ਹੈਗੀ ਹੈ ਐਕਟ ਦੇ ਵਿੱਚ ਅਮੈਂਡਮੈਂਟ ਕਰ ਦੇਣਗੇ ਸਟੇਟ ਗਵਰਨਮੈਂਟ ਦਾ ਐਕਟ ਹਾਊਸ ਦੇ ਵਿੱਚ ਲਿਆਣ ਮੈਂ ਜਿਹੜੇ ਐਮਐਲਏ ਸਾਰੇ ਜਿੱਤ ਕੇ ਗਏ ਉਹਨਾਂ ਤੋਂ ਵੀ ਅਪੀਲ ਕਰਦਾ ਓਪੋਜੀਸ਼ਨ ਦੇ ਹੋਣ ਭਾਵੇਂ ਸਰਕਾਰ ਦੇ ਹੋਣ ਉਹ ਸਾਰੇ ਇਸ ਫੈਸਲੇ ਤੇ ਸੀਐਮ ਸਾਹਿਬ ਦਾ ਸਾਥ ਦੇਣ ਤਾਂ ਕਿ ਜੋ ਜਨਤਾ ਆਪਣੇ ਪੰਜਾਬ ਦੀ ਅੱਜ ਜਿਹੜਾ ਤਰਾਹੀ ਤਰਾਹੀ ਹੋ ਗਈ ਹੈ ਮਹਿੰਗਾਈ ਤੋਂ ਉਹ ਬੱਚਿਆਂ ਨੂੰ ਆਪਣੇ ਐਜੂਕੇਸ਼ਨ ਦੇ ਸਕੇ ਤਾਂ ਕਿ ਕਿਉਂਕਿ ਬੱਚੇ ਕੀ ਹੁੰਦੇ ਬੱਚੇ ਹੁੰਦੇ ਆ ਸਾਡੇ ਬਿਲਡਰ ਹੁੰਦੇ ਨੇਸ਼ਨ ਦੇ ਬਿਲਡਰ ਉਹਨਾਂ ਨੇ ਨੇਸ਼ਨ ਨੂੰ ਬਿਲਡ ਕਰਨਾ ਹੁੰਦਾ ਉਹ ਬਿਲਡ ਤਾਂ ਹੀ ਕਰ ਸਕਦੇ ਜੇ ਉਹਨਾਂ ਕੋਲ ਐਜੂਕੇਸ਼ਨ ਹੋਏਗੀ ਅੱਛਾ ਭਾਜੀ ਇੱਕ ਤੁਸੀਂ ਦੱਸਿਆ ਕਿ ਜਿਵੇਂ ਕੁਝ ਸ਼ਰਤਾਂ ਦੇ ਤਹਿਤ ਵਧਾ ਸਕਦੇ ਜਿਵੇਂ ਬਿਲਡਿੰਗ ਦਾ ਹੈਨਾ ਇਨਫਰਾਸਟ੍ਰਕਚਰ ਤਿਆਰ ਦੁਬਾਰਾ ਕਰਨਾ ਜਾਂ ਫੀਸ ਵਧਾਣੀ ਹੈ ਜੇ ਇਹ ਹੁਣ ਫਿਰ ਵਧਾ ਦਿੱਤੀਆਂ ਜਾਂਦੀਆਂ ਜੇ ਲਗਾਤਾਰ ਇਸ ਨਾਮ ਦੇ ਉੱਪਰ ਹੀ ਵਧਾਉਂਦੇ ਰਹਿਣ ਫਿਰ ਕੋਈ ਹੈ ਇਹ ਹੈ ਪ੍ਰਾਵਧਾਨ ਹੈ ਇੱਕ ਸਟੇਟ ਨੇ ਇੱਕ ਜਿਹੜੀ ਹਰ ਇੱਕ ਡਿਸਟ੍ਰਿਕਟ ਲੈਵਲ ਤੇ ਇੱਕ ਰੈਗੂਲੇਟਰੀ ਕਮੇਟੀ ਬਣੀ ਹੁੰਦੀ ਹੈ ਜਿਹਦਾ ਜਿਹੜਾ ਚੇਅਰਪਰਸਨ ਉਸ ਡਿਸਟ੍ਰਿਕਟ ਦਾ ਡੀਸੀ ਹੁੰਦਾ ਉਹਦੇ ਨਾਲ ਸੀਈਓ ਐਜੂਕੇਸ਼ਨ ਡੀਈਓ ਐਲੀਮੈਂਟਰੀ ਐਂਡ ਸੈਕੰਡਰੀ ਦੋਨੇ ਉਹਦੇ ਮੈਂਬਰ ਹੁੰਦੇ ਆ ਐਂਡ 2 ਮੈਂਬਰ ਹੈਜ਼ ਬੀਨ ਨੋਮੀਨੇਟਡ ਬਾਈ ਦੀ ਗਵਰਨਮੈਂਟ ਉਹ ਜਿਹੜੀ ਬਾਡੀ ਹੈ ਉਹ ਬਾਡੀ ਜਿਹੜੀ ਹੈਗੀ ਇਹਨਾਂ ਦੇ ਉੱਪਰ ਵਾਚ ਕਰਦੀ ਹੈ ਜਿੰਨੇ ਵੀ ਇਹ ਪ੍ਰਾਈਵੇਟ ਸਕੂਲ ਚੱਲਦੇ ਆ ਪਰ ਇੱਥੇ ਦੁੱਖ ਦੀ ਗੱਲ ਇਹ ਹੈ ਕਿ ਬਾਡੀ ਤਾਂ ਹੈ ਪਰ ਹੁਣ ਤੱਕ ਮੈਨੂੰ ਲੱਗਦਾ ਕਿ ਇਹ ਬਾਡੀ ਜਿਹੜੀ ਹੈਗੀ ਆ ਓਨੈਸਟਲੀ ਕੰਮ ਨਹੀਂ ਕਰ ਰਹੀ ਜਿਸ ਤਰੀਕੇ ਨਾਲ ਪ੍ਰਾਈਵੇਟ ਸਕੂਲਾਂ ਦੀ ਮਨਮਰਜ਼ੀਆਂ ਲਗਾਤਾਰ ਕੰਟੀਨਿਊਸਲੀ ਵੱਧਦੀਆਂ ਰਹੀਆਂ ਇਹਨਾਂ ਨੇ ਕੰਟੀਨਿਊਸਲੀ ਆਪਣੇ ਡਾਕੇ ਲੋਕਾਂ ਦੀ ਜੇਬਾਂ ਤੇ ਮਾਰੇ ਆ ਹੁਣ ਗੱਲ ਇਹ ਹੈ ਕਿ ਜਿਹੜੀ ਸੀਐਮ ਸਾਹਿਬ ਨੇ ਸਟੈਪ ਲਿਆ ਆ ਇਹ ਰੈਗੂਲੇਟਰੀ ਬਾਡੀ ਨੂੰ ਸੋਚਣਾ ਪਏਗਾ ਮੈਨੂੰ ਲੱਗਦਾ ਨਹੀਂ ਕਿਉਂਕਿ ਸਾਡੇ ਸਮਾਜ ਦੇ ਵਿੱਚ ਵੀ ਅਵੇਅਰਨੈਸ ਨਹੀਂ ਹੈਗੀ ਹਜੇ ਤੱਕ ਕਿਸੇ ਪੇਰੈਂਟਸ ਨੇ ਰੈਗੂਲੇਟਰੀ ਬਾਡੀ ਕੋਲ ਕੋਈ ਕੰਪਲੇਂਟ ਨਹੀਂ ਕੀਤੀ ਬਈ ਇਹਨਾਂ ਨੇ ਸਕੂਲ ਨੇ ਸਾਡੀ ਅਨਨੈਸੈਸਰੀ ਫੀਸ ਵਧਾ ਦਿੱਤੀ ਮੈਨੂੰ ਨਹੀਂ ਲੱਗਦਾ ਕੋਈ ਕੰਪਲੇਂਟ ਗਈ ਹੋਊਗੀ ਫਿਰ ਇਹ ਰੈਗੂਲੇਟਰੀ ਬਾਡੀ ਜਿਹੜੀ ਹੈਗੀ ਇਹ ਵੀ ਕੋਈ ਇਦਾਂ ਦੀ ਹੈ ਡਿਸਟ੍ਰਿਕਟ ਲੈਵਲ ਤੇ ਕੈਂਪ ਵਗੈਰਾ ਅਵੇਅਰਨੈਸ ਕੈਂਪ ਨਹੀਂ ਚਲਾਉਂਦੀ ਤਾਂ ਕਿ ਲੋਕ ਅਵੇਅਰ ਹੋ ਜਾਣ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਸਕੂਲ ਦੀ ਕੀ ਹੱਦ ਹੈਗੀ ਹੈ ਸਾਡੇ ਕੋਲ ਕੀ ਰਾਈਟ ਨੇ ਅਸੀਂ ਕਿਸ ਤਰੀਕੇ ਨਾਲ ਆਪਣੇ ਬੱਚੇ ਦੀ ਫੀਸ ਜਿਹੜੀ ਹੈਗੀ ਆ ਪੇ ਕਰ ਸਕਦੇ ਹਾਂ ਕਿਸ ਤਰੀਕੇ ਨਾਲ ਨਹੀਂ ਕਰ ਸਕਦੇ ਸਕੂਲ ਆਪਣੀ ਮਨਮਰਜ਼ੀ ਕਿਤੇ ਕਰ ਸਕਦਾ ਕਿਤੇ ਨਹੀਂ ਕਰ ਸਕਦਾ ਇਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਅਵੇਅਰਨੈਸ ਦੇਣ ਨਾਲ ਹੁਣ ਲੋਕਾਂ ਨੂੰ ਹੋਊਗੀ ਹੁਣ ਰੈਗੂਲੇਟਰੀ ਬਾਡੀ ਹੈ ਜਿਹੜੀ ਉਹਦੇ ਵਿੱਚ ਇਹ ਹੈ ਕਿ ਅਗਰ ਕੋਈ ਵੀ ਇਸ ਜਿਹੜਾ ਐਕਟ ਹੈਗਾ 2016 ਦਾ ਜਿਹੜਾ ਪੰਜਾਬ ਰੈਗੂਲੇਸ਼ਨ ਆਫ ਫੀ ਐਂਡ ਆਪਣੇ ਜਿਹੜਾ ਐਕਟ ਹੈਗਾ ਆ ਉਹਦੇ ਵਿੱਚ ਪ੍ਰੋਵੀਜ਼ਨ ਦਿੱਤੀ ਹੈ ਪੈਨਲਟੀਜ਼ ਦੀ ਇਸ ਐਕਟ ਦੀ ਅਗਰ ਕੋਈ ਵੀ ਇੰਸਟੀਟਿਊਸ਼ਨ ਪ੍ਰਾਈਵੇਟ ਇੰਸਟੀਟਿਊਸ਼ਨ ਸਕੂਲ ਅਗਰ ਵਾਇਲੇਸ਼ਨ ਕਰਦਾ ਉਹਦੇ ਵਿੱਚ ਪੈਨਲਟੀ ਦਾ ਪ੍ਰਾਵਧਾਨ ਹੈਗਾ ਅਗਰ ਮੰਨ ਲਓ ਪ੍ਰਾਈਮਰੀ ਸਕੂਲ ਲੈਵਲ ਦਾ ਜਿਹੜਾ ਪ੍ਰਾਈਮਰੀ ਲੈਵਲ ਦਾ ਕੋਈ ਸਕੂਲ ਹੈ ਪ੍ਰਾਈਵੇਟ ਸਕੂਲ ਅਗਰ ਇਸ ਐਕਟ ਦੀ ਪ੍ਰੋਵੀਜ਼ਨ ਦੀ ਕੋਈ ਵਾਇਲੇਸ਼ਨ ਹੁੰਦੀ ਹੈ ਉਹਦੇ ਤੇ 30,000 ਰੁਪਏ ਪੈਨਲਟੀ ਜਿਹੜੀ ਹੈਗੀ ਅਗਰ ਪਹਿਲੀ ਵਾਰੀ ਅਗਰ ਪ੍ਰੋਵੀਜ਼ਨ ਵਾਇਲੇਟ ਕਰਦਾ ਅਗਰ ਸੈਕਿੰਡ ਟਾਈਮ ਕਰਦਾ ਉਹ ਡਬਲ ਹੋ ਜਾਂਦੀ ਹੈ ਥਰਡ ਟਾਈਮ ਕਰਦਾ ਹੈ ਤੇ ਸਟੇਟ ਕੋਲ ਪਾਵਰ ਹੈਗੀ ਹੈ ਕਿ ਉਹਦੀ ਜਿਹੜੀ ਰੈਕੋਗਨਾਈਜੇਸ਼ਨ ਹੈ ਉਹ ਵਿਡਰਾਵਲ ਕਰ ਲੇ ਉਹ ਸਕੂਲ ਦੀ ਰੈਕੋਗਨਾਈਜੇਸ਼ਨ ਵਿਡਰਾਵਲ ਹੋ ਸਕਦੀ ਹੈ ਪਰ ਕੰਪਲੇਂਟ ਮੂਵ ਨਾ ਹੋਣ ਕਰਕੇ ਇਹ ਆਪਣੀ ਮਨਮਰਜ਼ੀਆਂ ਕਰਦੇ ਆ ਇਹਦੀ ਮਿਡਲ ਸਟੈਂਡਰਡ ਤੱਕ ਵੀ 50,000 ਦੀ ਪੈਨਲਟੀ ਦਾ ਪ੍ਰੋਵੀਜ਼ਨ ਹੈਗੀ ਹੈ ਉਹ ਸੈਕਿੰਡ ਟਾਈਮ 1,00,000 ਹੋ ਜਾਂਦੀ ਹੈ ਉਹਦੀ ਵੀ ਸੇਮ ਥਰਡ ਟਾਈਮ ਜਿਹੜੀ ਹੈਗੀ ਹੈ ਉਹ ਸਟੇਟ ਕੋਲ ਪਾਵਰ ਆ ਜਾਂਦੀ ਹੈ ਇਸੇ ਤਰੀਕੇ ਨਾਲ ਸੈਕੰਡਰੀ ਸੁਪਰ ਸੈਕੰਡਰੀ ਵਾਸਤੇ ਵੀ ਹੈਗੀ ਉੱਥੇ 1,00,000 ਰੁਪਏ ਆ ਫਿਰ ਮੁੜ ਕੇ ਡਬਲ 2,00,000 ਹੋ ਜਾਂਦੀ ਹੈ ਅਗਰ ਥਰਡ ਟਾਈਮ ਹੈ ਤਾਂ ਉਹਦੀ ਰੈਕਮ ਮਿਲਣ ਪਰ ਇਹ ਲੋਕਾਂ ਨੂੰ ਅਵੇਅਰਨੈਸ ਨਹੀਂ ਹੈਗੀ ਮੈਂ ਇਹ ਕਹਿਣਾ ਇੱਕ ਅਪੀਲ ਕਰਦਾ ਸੀਐਮ ਸਾਹਿਬ ਨੂੰ ਕਿ ਤੁਸੀਂ ਇਹ ਫੈਸਲਾ ਲਿਆ ਬਹੁਤ ਵਧੀਆ ਹੈ ਬਟ ਤੁਸੀਂ ਇੱਕ ਜਿਹੜਾ ਸਰਕੂਲਰ ਜਾਂ ਕੋਈ ਐਸਾ ਆਰਡਰ ਜਾਰੀ ਕਰੋ ਹਰ ਇੱਕ ਡੀਸੀ ਨੂੰ ਬਈ ਡਿਸਟ੍ਰਿਕਟ ਲੈਵਲ ਤੇ 6 ਮਹੀਨੇ ਬਾਅਦ ਕਮ ਸੇ ਕਮ 6 ਮਹੀਨੇ ਬਾਅਦ ਇੱਕ ਜਿਹੜਾ ਅਵੇਅਰਨੈਸ ਕੈਂਪ ਜਿਹੜਾ ਐਜੂਕੇਸ਼ਨ ਵਾਸਤੇ ਉਹ ਲਾਉਣਾ ਚਾਹੀਦਾ ਉਹਦੇ ਵਿੱਚ ਜਿਹੜੇ ਬੰਦੇ ਹੈਗੇ ਲੋਕਲ ਡਿਸਟ੍ਰਿਕਟ ਲੈਵਲ ਦੇ ਲੋ ਇੱਕ ਜਿਹੜਾ ਗਵਰਨਮੈਂਟ ਦਾ ਕੋਈ ਬੰਦਾ ਆਪਣਾ ਜਿਹੜਾ ਚਾਹੇ ਡੀਸੀ ਸਾਹਿਬ ਹੀ ਉਹਨੂੰ ਹੈਡ ਕਰਨ ਇਸ ਤਰੀਕੇ ਨਾਲ ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਜਾਂ ਡਿਸਟ੍ਰਿਕਟ ਦੇ ਵਿੱਚ ਸਬ ਡਿਵੀਜ਼ਨਾਂ ਦੇ ਵਿੱਚ ਜਾ ਕੇ ਆਪਾਂ ਅਗਰ ਕੈਂਪ ਆਰਗਨਾਈਜ਼ ਕਰਾਂਗੇ ਲੋਕਾਂ ਦੇ ਵਿੱਚ ਅਵੇਅਰਨੈਸ ਆਏਗੀ ਅਤੇ ਜਿਹੜੀਆਂ ਸਕੂਲਾਂ ਦੀ ਜਿਹੜੇ ਪ੍ਰਾਈਵੇਟ ਸਕੂਲਾਂ ਦੀ ਗੁੰਡਾਗਰਦੀ ਆ ਡਾਕੇ ਆ ਇਹਨਾਂ ਦੇ ਇਸ 'ਤੇ ਥੋੜ੍ਹਾ ਬੈਨ ਲੱਗੇਗਾ ਅੱਛਾ ਭਾਅ ਜੀ ਇੱਕ ਹੋਰ ਜਿਵੇਂ ਤੁਸੀਂ ਦੱਸਿਆ ਕਿ ਪਲੈਂਟੀ ਪੈਂਦੀ ਹੈ ਮੰਨ ਲਓ ਵੀ ਇੱਕ ਕੋਈ ਪੇਰੈਂਟਸ ਹੈਗੇ ਆ ਉਹ ਆਪਣੇ ਬੱਚੇ ਦੀ ਫੀਸ ਸਾਲਾਨਾ 50,000 ਰੁਪਏ ਭਰਦੇ ਆ ਹੁਣ ਸਰਕਾਰ ਨੇ ਕਹਿਤਾ ਕਿ ਤੁਸੀਂ 8% ਨਹੀਂ ਵਧਾਉਣੀ ਫੀਸ ਹੁਣ ਉਹ 50,000 ਦੀ ਬਜਾਏ 75,000 ਰੁਪਇਆ ਮਾਪਿਆਂ ਤੋਂ ਲੈਂਦਾ
ਤੇ 25 ਅਰਜ਼ ਦਾ ਜਿਹੜਾ ਵਾਅਦਾ ਕੀਤਾ ਜਾਂਦਾ ਉਹ ਕਿਸੇ ਹੋਰ ਫੰਡ ਦੇ ਵਿੱਚ ਜੋੜ ਦਿੰਦਾ, ਤਾਂ ਅਜਿਹੇ ਵਿੱਚ ਕੋਈ ਫਾਈਨ ਹੈਗਾ ਹੈ ਜਾਂ ਕੋਈ ਪਲੰਟੀ ਜਾਂ ਕੋਈ ਹੋਰ ਕੁਛ ਕੋਈ ਸਜ਼ਾ ਵਗੈਰਾ? ਇਟ ਇਜ਼ ਅ ਟੋਟਲ ਵਾਇਲੇਸ਼ਨ ਆਫ ਦਿਸ ਐਕਟ। ਐਕਟ ਇਹ ਕਹਿ ਰਿਹਾ ਹੈ ਕਿ ਜਿਹੜੀ 8% ਤੁਸੀਂ ਇਨਾਸ ਕਰਨੀ ਆ, ਫੀਸ ਵਧਾਉਣੀ ਆ, ਇਨਕਰੀਜ਼ ਕਰਨੀ ਆ, ਉਹ 8% ਉਸ ਵਾਸਤੇ ਇਨਕਰੀਜ਼ ਕਰਨੀ ਹੈ ਜਿਸ ਇੰਸਟੀਟਿਊਸ਼ਨ ਦੇ ਵਿੱਚ ਬੱਚੇ ਪੜ੍ਹ ਰਹੇ ਆ, ਜਿਸ ਇੰਸਟੀਟਿਊਸ਼ਨ ਦੇ ਵਿੱਚ ਤੁਸੀਂ ਉਸ ਪੈਸੇ। ਅਗਰ ਉਹ ਪੈਸੇ ਦੀ ਵਰਤੋਂ, ਮੰਨ ਲਓ 50,000 ਫੀਸ ਸੀਗੀ, 75,000 ਤੁਸੀਂ ਵਧਾ ਕੇ ਲੈ ਵੀ ਲਈ ਹੈ, ਅਗਰ ਉਹ 25,000 ਦੀ ਜਿਹੜੀ ਵਰਤੋਂ ਆ ਤੁਸੀਂ ਆਪਣੇ ਕਿਸੇ ਹੋਰ ਪ੍ਰੋਫਿਟਿੰਗ ਲਈ ਕਰ ਲਈ ਜਾਂ ਕਿਸੇ ਹੋਰ ਵਾਸਤੇ ਤੁਹਾਡਾ ਕੋਈ ਪ੍ਰੋਜੈਕਟ ਚੱਲਦਾ ਉਹਦੇ 'ਤੇ ਤੁਸੀਂ ਅਗਰ ਯੂਜ਼ ਕਰ ਲਏ, ਦੈਨ ਅਗਰ ਕਿਸੇ ਨੇ ਕੰਪਲੇਂਟ ਜਿੱਦਾਂ ਫਿਰ ਉਹੀ ਆ ਗਿਆ ਅਵੇਅਰਨੈਸ ਦੀ ਗੱਲ ਆ ਗਈ, ਅਗਰ ਕੋਈ ਕੰਪਲੇਂਟ ਮੂਵ ਕਰ ਦਿੰਦਾ ਰੈਗੂਲੇਟਰੀ ਕਮੇਟਰੀ ਕੋਲ, ਅਗਰ ਰੈਗੂਲੇਟਰੀ ਕਮੇਟਰੀ ਇਨਵੈਸਟੀਗੇਟ ਕਰਦੀ ਹੈ ਪ੍ਰੋਪਰ ਪੂਰੇ ਮੈਟਰ ਨੂੰ, ਮੈਟਰ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਅਗਰ ਉਹ ਸਕੂਲ ਦੋਸ਼ੀ ਪਾਇਆ ਜਾਂਦਾ ਕਿ ਹਾਂ ਵੀ ਜਿਹੜੇ ਫੰਡਸ ਇਹਨਾਂ ਨੇ ਫੀਸ ਵਧਾਈ ਸੀ ਉਹ ਫੰਡਸ ਜਿਹੜੇ ਕਿਤੇ ਹੋਰ ਇਹਨਾਂ ਯੂਟੀਲਾਈਜ਼ ਕੀਤੇ ਆ, ਇਹ ਵਾਇਲੇਸ਼ਨ ਆਫ ਦਿਸ ਐਕਟ ਹੈ। ਇਹਦੇ ਵਿੱਚ ਜਿਹੜੀ ਹੈਗੀ ਉਹ ਫਿਰ ਉਹੀ ਪੈਨਲਟੀ ਦੀ ਪ੍ਰੋਵੀਜ਼ਨ ਆ ਜਾਏਗੀ, ਉਹ ਪੈਨਲਟੀ ਜਿਹੜੀ ਹੈਗੀ ਇੰਪੋਜ਼ ਕੀਤੀ ਜਾ ਸਕਦੀ ਹੈ ਇਹਨਾਂ ਇੰਸਟੀਟਿਊਸ਼ਨ ਦੇ ਵਿੱਚ। ਇੱਕ ਪ੍ਰਾਈਵੇਟ ਐਜੂਕੇਸ਼ਨਲ ਇੰਸਟੀਟਿਊਸ਼ਨਲ ਐਕਟ ਹੈਗਾ 2016 ਦਾ, ਉਸ ਮੁਤਾਬਕ ਕੀ ਵਾਕਈ ਹੀ ਵਧਾ ਸਕਦੇ? ਵਧਾ ਸਕਦੇ ਆ, ਪਰ ਉਹਦੇ ਵਿੱਚ ਪ੍ਰੋਵੀਜ਼ਨ ਦਿੱਤੀ ਹੋਈ ਹੈ, ਪ੍ਰੋਵਾਈਜ਼ੋ ਹੈ, ਵਧਾ ਸਕਦੇ ਆ 8% ਤੱਕ। ਬਟ ਉਹਦੇ ਵਿੱਚ ਇਹ ਲਿਖਿਆ ਹੈ, ਉਸ ਤੋਂ ਬਾਅਦ ਨਾਲ ਹੀ ਇੱਕ ਸੈਕਸ਼ਨ 6 ਜੋੜਿਆ ਗਿਆ, 5 ਦੇ ਵਿੱਚ ਕਿਹਾ ਗਿਆ ਕਿ ਤੁਸੀਂ 8% ਤੱਕ ਵਧਾ ਸਕਦੇ ਹੋ, ਪਰ ਇਹ ਉਹਦੇ ਨਾਲ ਹੀ ਅਗਲਾ ਸੈਕਸ਼ਨ 6 ਦਿੱਤਾ ਗਿਆ ਕਿੰਨਾ ਕਿੰਨਾ ਕੰਡੀਸ਼ਨਸ ਦੇ ਵਿੱਚ ਤੁਸੀਂ ਫੀਸ ਵਧਾ ਸਕਦੇ ਹੋ। ਜਿਵੇਂ ਪਹਿਲਾਂ ਦੱਸਿਆ ਸੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਬਿਲਡਿੰਗ ਕੋਈ ਅਗਰ ਰੈਨੋਵੇਟ ਕਰਨੀ ਹੈ, ਮੰਨ ਲਓ ਬਿਲਡਿੰਗ ਪੁਰਾਣੀ ਹੈ, ਜਰਜਰ ਹੋ ਗਈ ਹੈ, ਉਹਦੀ ਅਗਰ ਰੈਨੋਵੇਸ਼ਨ ਕਰਨੀ ਹੈ ਉਹਦੇ ਵਾਸਤੇ ਵਧਾ ਸਕਦੇ ਹੋ। ਸਟਾਫ ਜਾਂ ਟੀਚਰ ਜਿਹੜੇ ਤੁਹਾਡੇ ਹੈਗੇ ਉਹਨਾਂ ਦੀ ਅਗਰ ਤਨਖਾਹ ਵਧਾਉਣ ਦੀ ਲੋੜ ਪੈ ਗਈ ਹੈ ਉਸ ਵਾਸਤੇ ਤੁਸੀਂ ਫੀਸ ਇਨਾਸ ਕਰ ਸਕਦੇ ਹੋ। ਇਸੇ ਤਰੀਕੇ ਨਾਲ ਉਸੇ ਸਕੂਲ ਦੀ ਕੋਈ ਜ਼ਰੂਰਤ ਹੈ, ਜ਼ਰੂਰਤ ਦੇ ਮੁਤਾਬਿਕ ਤੁਸੀਂ ਵਧਾ ਸਕਦੇ ਹੋ, ਤੁਸੀਂ ਮੁਨਾਫਾ ਲੈਣ ਲਈ ਨਹੀਂ ਵਧਾ ਸਕਦੇ। ਕਲੀਅਰ ਕੱਟ ਕੇ ਮੈਂ ਕਹਾਂ, ਜਿਵੇਂ ਅਸੀਂ ਫਿਰ ਇਸ ਮੁਤਾਬਕ ਇਹ ਹੋਇਆ ਵੀ ਹੁਣ ਤੱਕ ਲਗਾਤਾਰ ਫੀਸਾਂ ਵਧਾਉਂਦੇ ਰਹੇ ਹੈ, ਨਾ ਕੋਈ ਬਿਲਡਿੰਗ ਦਾ ਕੋਈ ਕੰਸਟਰਕਸ਼ਨ ਦਾ ਕੰਮ ਹੋਇਆ, ਯਾਨੀ ਕਿ ਨਾ ਤਾਂ ਅਧਿਆਪਕਾਂ ਦੀਆਂ ਤਨਖਾਹਾਂ ਵਧੀਆਂ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਆ, ਉਹ ਅਸੀਂ ਵੀ ਜਾਣਦੇ ਵੀ ਕਿੰਨੀਆਂ ਤਨਖਾਹਾਂ 'ਤੇ ਤੁਸੀਂ ਹਨਾ ਉਹਨਾਂ ਨੂੰ ਰੱਖਿਆ ਹੋਇਆ, ਮਤਲਬ ਇਹ ਹੁਣ ਤੱਕ ਧੱਕਾ ਹੀ ਸੀ। ਇਹ ਟੋਟਲ ਪਿਓਰ ਇਹਨਾਂ ਨੇ ਕਮਰਸ਼ਲਾਈਜੇਸ਼ਨ ਕਰ ਦਿੱਤਾ ਹੈ ਐਜੂਕੇਸ਼ਨ ਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬੜਾ ਦੁੱਖ ਮਹਿਸੂਸ ਹੁੰਦਾ ਹੈ ਕਿ ਜਿਹੜਾ ਸਾਡੇ ਪੰਜਾਬ ਦਾ ਲਿਟਰੇਸੀ ਰੇਟ ਆ ਉਹ 75% ਆ। ਅਸੀਂ ਜਿਹੜਾ ਟੋਪ ਮੋਸਟ ਜਿਹੜੀ ਟੋਪ 10 ਸਟੇਟ ਹੈਗੀਆਂ ਲਿਟਰੇਸੀ ਰੇਟ ਦੇ ਵਿੱਚ ਇੰਡੀਆ ਦੀਆਂ, ਉਹਦੇ ਵਿੱਚ ਅਸੀਂ ਪਹਿਲੇ 10 ਦੇ ਵਿੱਚ ਵੀ ਨਹੀਂ ਫਾਲ ਕਰ ਰਹੇ। ਪਹਿਲੇ ਨੰਬਰ 'ਤੇ ਕੇਰਲਾ ਹੈ, ਉਹਨਾਂ ਦਾ ਲਿਟਰੇਸੀ ਰੇਟ ਜਾਣ ਕੇ ਤੁਸੀਂ ਹੈਰਾਨ ਹੋਵੋਗੇ, 92% ਲਿਟਰੇਸੀ ਰੇਟ ਹੈ। ਯੂਕੇ ਵਰਗੀ ਕੰਟਰੀ ਜਿਹੜੀ 99% ਲਿਟਰੇਸੀ ਰੇਟ ਉਹਨਾਂ ਦਾ, ਕੇਰਲਾ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਕੰਪੀਟ ਕਰਨ ਨੂੰ ਤਿਆਰ ਹੈ, ਅਸੀਂ 21ਵੇਂ ਨੰਬਰ 'ਤੇ ਖੜੇ, ਸਾਡਾ ਜਿਹੜਾ ਲਿਟਰੇਸੀ ਰੇਟ ਹੈ 75% ਹੈ। ਉਹਦਾ ਕਾਰਨ ਇਹ ਹੈ ਕਿ ਜਿਹੜਾ ਸਾਡੀ ਐਜੂਕੇਸ਼ਨ ਸਿਸਟਮ ਹੈ ਸਟੇਟ ਦਾ ਉਹਦਾ ਕਮਰਸ਼ਲਾਈਜੇਸ਼ਨ ਹੋ ਗਿਆ। ਉਹਦੇ ਪਿੱਛੇ ਇੱਕ ਮੈਂ ਜਿਹੜੀ ਆ ਗੱਲ ਤੁਹਾਨੂੰ ਕਹਿਣ ਲੱਗਾਂ, ਇਹਦੇ ਨਾਲ ਬਹੁਤ ਵੱਡੇ ਵੱਡੇ ਲੋਕ ਹਿੱਲ ਜਾਣਗੇ। ਉਹਦੇ ਪਿੱਛੇ ਕਾਰਨ ਇੱਕ ਹੈ ਕਿ ਜਿੰਨੇ ਵੀ ਪ੍ਰਾਈਵੇਟ ਸਕੂਲ ਚੱਲਦੇ ਆ ਉਹਦੇ ਪਿੱਛੇ ਜਾਂ ਤਾਂ ਬਹੁਤ ਵੱਡਾ ਕੋਈ ਅਫਸਰ ਹੁੰਦਾ ਹੈ, ਉਹਦੇ ਕਿਸੇ ਰਿਲੇਟਿਵ ਦਾ ਹੋਏਗਾ ਜਾਂ ਕਿਸੇ ਦੇ ਨਾਮ 'ਤੇ ਉਹ ਚਲਾਉਂਦੇ ਆ, ਜਾਂ ਕੋਈ ਪੋਲੀਟੀਕਲ ਬਹੁਤ ਵੱਡਾ ਲੀਡਰ ਹੁੰਦਾ ਹੈ। ਜਿੰਨੇ ਵੀ ਪ੍ਰਾਈਵੇਟ ਸਕੂਲ ਚੱਲ ਰਹੇ ਆ ਉਹਦੇ ਪਿੱਛੇ ਕਿਤੇ ਨਾ ਕਿਤੇ ਬਹੁਤ ਵੱਡੀ ਤਾਕਤ ਹੁੰਦੀ ਹੈ। ਉਹ ਇੱਕ ਮਤਲਬ ਪ੍ਰੋਫੈਸ਼ਨ ਬਣਾਤਾ ਉਹਨਾਂ ਨੇ, ਉਹ ਕਮਰਸ਼ਲਾਈਜ਼ ਕਰ ਦਿੱਤਾ ਐਜੂਕੇਸ਼ਨ ਨੂੰ, ਉਸ ਤਰੀਕੇ ਨਾਲ ਕੋਈ ਉਹਨਾਂ 'ਤੇ ਰੋਕ ਨਹੀਂ ਲਾ ਸਕਿਆ ਹੁਣ ਤੱਕ। ਪਰ CM ਸਾਹਿਬ ਨੇ ਫੈਸਲਾ ਲਿੱਤਾ ਹੈ, ਜਿਹੜਾ ਫੈਸਲਾ ਸਹੀ ਹੈ ਅਸੀਂ ਉਹਦੀ ਤਾਰੀਫ ਕਰਾਂਗੇ। ਮੈਂ ਉਮੀਦ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਭਗਵੰਤ ਮਾਨ ਜੀ ਇੱਦਾਂ ਦੇ ਫੈਸਲੇ ਲੈਣ, ਪਬਲਿਕ ਦੀ ਪੂਰੀ ਸਪੋਰਟ ਉਹਨਾਂ ਦੇ ਨਾਲ ਹੈ। ਬਿਲਕੁਲ, ਜਿਵੇਂ ਅਸੀਂ ਜਾਣਿਆ ਕਿ ਜੋ ਪੰਜਾਬ ਸਰਕਾਰ ਨੇ ਐਲਾਨ ਕੀਤਾ ਉਸ ਮੁਤਾਬਕ 8% ਸਿਰਫ ਤਾਂ ਹੀ ਵਧਾ ਸਕਦੇ ਆ ਜੇਕਰ ਕੋਈ ਕੰਸਟਰਕਸ਼ਨ ਦਾ ਕੰਮ ਕਰਨਾ ਜਾਂ ਫਿਰ ਅਧਿਆਪਕਾਂ ਦੀ ਫੀਸਾਂ ਵਧਾਉਣੀਆਂ। ਪਰ ਹਰ ਸਾਲ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਰਿਹਾ 8% ਦਾ, ਪਰ ਫੀਸਾਂ ਅਧਿਆਪਕਾਂ ਦੀਆਂ ਕਿੰਨੀਆਂ ਕੁ ਵਧੀਆਂ ਉਹ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਆ, ਉਹ ਖਾਸ ਤੌਰ ਦੇ ਉੱਪਰ ਜਾਣਦੇ ਆ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਦੀ ਮਨ ਮਰਜ਼ੀ ਅੱਗੇ ਪੇਰੈਂਟਸ ਦਾ ਕਿਵੇਂ ਨਹੀਂ ਚੱਲ ਰਿਹਾ। 2020 ਦੇ ਵਿੱਚ ਲੋਕਡਾਊਨ ਲੱਗਿਆ ਹੋਇਆ ਸੀ ਤਾਂ ਕਿਵੇਂ ਫੀਸਾਂ ਲਈਆਂ ਗਈਆਂ, ਟਰਾਂਸਪੋਰਟ ਦਾ ਖਰਚਾ ਪਾਇਆ ਗਿਆ, ਬਿਲਡਿੰਗ ਚਾਰਜਿਸ ਪਾਏ ਗਏ, ਬਿਜਲੀ ਦਾ ਖਰਚਾ ਪਾਇਆ ਗਿਆ, ਇੰਟਰਨੈਟ ਦਾ ਖਰਚਾ ਪਾਇਆ ਗਿਆ, ਉਹਨਾਂ ਸਕੂਲਾਂ ਨੇ ਵੀ ਪਾ ਦਿੱਤਾ ਜਿਨ੍ਹਾਂ ਨੇ ਆਨਲਾਈਨ ਕਲਾਸਾਂ ਲਗਾਈਆਂ ਵੀ ਨਹੀਂ ਸੀ। ਇਸ ਤੋਂ ਬਾਅਦ ਹਾਈਕੋਰਟ ਦੇ ਵਿੱਚ ਰੁੱਖ ਹੁੰਦਾ ਹੈ, ਤਾਂ ਹੁਣ ਮੌਜੂਦਾ ਸਮੇਂ ਇਹ ਹਾਲਾਤ ਹੈ ਕਿ ਪੰਜਾਬ ਸਰਕਾਰ ਨੇ 8% ਜੋ ਲਗਾਤਾਰ ਵਾਧਾ ਹੁੰਦਾ, ਭਗਵੰਤ ਮਾਨ ਨੇ ਕਹਿ ਦਿੱਤਾ ਕਿ 1 ਰੁਪਏ ਦਾ ਵੀ ਵਾਧਾ ਨਹੀਂ ਕੀਤਾ ਜਾਵੇਗਾ, ਅਤੇ ਨਾ ਹੀ ਕੋਈ ਪ੍ਰਾਈਵੇਟ ਸਕੂਲ ਮਾਪਿਆਂ ਨੂੰ ਇਹ ਫੋਰਸ ਕਰੇਗਾ ਕਿ ਤੁਸੀਂ ਇਸ ਇੱਕ ਸਪੈਸ਼ਲ ਦੁਕਾਨ ਤੋਂ ਕਿਤਾਬਾਂ ਖਰੀਦੋ ਜਾਂ ਵਰਦੀਆਂ ਖਰੀਦੋ, ਉਹ ਜਿੱਥੋਂ ਮਰਜ਼ੀ ਖਰੀਦ ਸਕਦੇ ਨੇ। ਤੁਸੀਂ ਸਬਜੈਕਟ ਦੱਸਣਾ ਅਤੇ ਉਸ ਔਥਰ ਦਾ ਨਾਮ ਦੱਸਣਾ, ਜਿੱਥੋਂ ਮਰਜ਼ੀ ਖਰੀਦ ਸਕਦੇ ਆ, ਪਹਿਲਾਂ ਬੰਦਿਸ਼ਾਂ ਹੁੰਦੀਆਂ ਸੀ। ਕੈਮਰਾ ਪਰਸਨ ਮੋਨੂ ਦੇ ਨਾਲ ਰਾਹੁਲ ਕਾਲਾ, ਜਗਬਾਣੀ TV ਜਲੰਧਰ।
देश दुनिया की हर वड्डी खबर नाल जुड़े रहने लई साडे YouTube चैनल नू सब्सक्राइब करो, नाल दी नाल हर नवी वीडियो दी नोटिफिकेशन लई बैल आइकन जरूर दबाओ। जेकर तुसी ये वीडियो Facebook ते देख रहे हो तो इसनू लाइक जरूर करो और ज्यादा तो ज्यादा शेयर भी करो।